ਲੱਗੇ ਪਏ ਆ ਭੈਣ ਜੋ ਇੱਕ ਪੂਰੀ ਖਾਈ ਆ ਇਹ ਉਹਦੇ ਕਿੱਧਰ ਜਾਣਾ ਪੈਣਾ ਹੁਣ ਕਿਹੜਾ ਸੀਗਾ ਕੀ ਨਾ ਲਿਆ ਟਿਊਕਿੰਗ ਲੈ ਨਾ ਹੀ ਫੁੱਟੂ ਜਾ ਜੇ ਹਾਂਗਕਾਂਗ ਲਾਈਨ ਤੇ ਤੁਸੀਂ ਚੇਂਜ ਕਰ ਸਕਦੇ ਕੀ ਨਾ ਲਿਆ ਇੱਕ ਦੁਬਾਰਾ ਟਿਊਕਿੰਗ ਲਈ ਲੱਗੀ ਤਾਂ ਲੱਗੀ ਸੀ ਕੀ ਕਰ ਲੈਣਗੇ ਹਾਂ ਸਹੀ ਬੋਲ ਕਰ ਬੋਲੇ ਹਾਂ ਸਹੀ ਤੂੰ ਯਾਰ ਸਿੱਧਾ ਚੰਕਵਾਨ ਨੂੰ ਕਹਿ ਦੋ ਉਹਦੇ ਵਿੱਚ ਪੈਂਦਾ ਕਿੱਥੇ ਚੰਕਵਾਨ ਨੂੰ ਇਹ ਕਿੱਧਰ ਮੈਂ ਇੱਥੋਂ ਕਿਹੜੀ ਕਿਥੋਂ ਤੋਂ ਨਹੀਂ ਪੈਂਦੀ ਆਵੇ ਹਾਲੋ ਹਾਂਗਕਾਂਗ जवाब का से करते हैं आवे भाई आ रहे तुम जो ਇੱਥੇ ਜਾ ਸਾਂਝੇ ਰੱਬ ਦੀਆਂ ਜੜਾਂ ਇੱਥੇ ਆਏ ਬ੍ਰੈਡ ਦੇ ਸਾਰੇ ਮਿਲ ਜਾਣਗੇ ਬ੍ਰੈਡ ਸਾਰੇ ਮਿਲ ਹਾਂ ਸਾਰੇ ਹੁੰਦੇ ਆ ਇੱਕ ਕੋਲਨ ਵੀ ਗਏ ਸੀਗੇ ਉੱਥੇ ਜਿਹੜਾ ਐਮਟੀਐਸ ਸਟੇਸ਼ਨ ਤੇ ਕਿਹੜਾ ਵਾ ਉੱਥੇ ਕਿਤੇ ਕੰਮ ਤੇ ਉਹ ਜਿਹੜਾ ਛੋਟੇ ਜਿਹੀ ਦੁਕਾਨ ਹੈ ਉੱਥੇ ਬੜਾ ਸੋਹਣਾ ਸਵਾਦ ਹੈ ਲੱਗਿਆ ਮੈਨੂੰ ਉਹ ਸੀਗਾ ਟਾਈਮ ਸਕੇਅਰ ਪਲਾਜ਼ਾ ਟਾਈਮ ਸਕੇਅਰ ਜਾਂ ਸੀਗਾ ਉਹ ਪਤਨ ਗਈ ਸੀ ਤੇ ਉਹ ਖੜੀ ਹੋ ਸੀਗਾ ਜਿਹੜਾ ਇੱਕ ਹੋਰ ਕਿਹੜਾ ਸ਼ਿਨਵਾਨ ਉਹ ਉੱਥੇ ਬਣਾ ਜਿਹੜੀ ਐਮਟੀਐਸ ਹਾਂ ਹੈਗਾ ਜੇ ਬਾਈ ਤੂੰ ਬ੍ਰਾਂਡ ਕਾਹਦੇ ਭਾਅ ਨਾਲ ਕੀ ਸਾਰੇ ਹੀ ਲੈਣਾ ਕੀ ਹੈ ਮੋਂਗੋ ਕਿਆ ਸਾਰੀਆਂ ਬੂਟਾਂ ਨੂੰ ਦੁਕਾਨਾਂ ਉੱਤੇ ਆ ਆਹ ਜਿਹੜਾ ਮੇਨ ਰੋਡ ਤੇ ਹੀ ਹੈ ਨਾ ਸਾਰੀਆਂ ਬਹੁਤ ਉੱਥੇ ਇੱਕ ਥਾਂ ਤੇ ਨਹੀਂ ਬਹੁਤ ਜਗ੍ਹਾ ਤੇ ਪੂਰਾ ਘੁੰਮਣਾ ਪੈਂਦਾ ਹਾਂ ਪਲਾਜ਼ੇ ਚ ਮਹਿੰਗੇ ਇਹ ਜਿਵੇਂ ਆਪਾਂ ਸਪੈਸ਼ਲ ਸ਼ੋਰੂਮ ਕੱਲਾ ਐਡੀ ਦੱਸਦਾ ਹੁੰਦਾ ਨਾ ਜਿਵੇਂ ਹਾਂ ਤੇ ਉਹ ਇੱਥੇ ਕੱਲੀ ਉਹਦੀ ਦੁਕਾਨ ਚ ਆਏਗੇ ਉਹ ਮਹਿੰਗੇ ਲਾਉਂਦੇ ਆ ਜਿਵੇਂ ਹੁਣ ਮੋਂਕੋ ਦਾ ਉੱਥੇ ਸਾਰੇ ਮਿਕਸ ਹੁੰਦੇ ਆ ਨਾ ਨਾਈਕੀ ਐਡੀਡਾਸ ਪੂਮਾ ਸਾਰੇ ਹੁੰਦੇ ਉਹ ਸਸਤੇ ਲਾਉਂਦੇ ਆ ਉਹਨਾਂ ਦਾ ਇਹ ਕੰਮ ਵੀ ਬਣਿਆ ਤਾਂ ਉਹਨਾਂ ਦਾ ਬਿਜ਼ਨਸ ਵੀ ਰਹਿੰਦਾ ਸੀ पंद्रह मिनट उसको आगे लगी ज़्यादा मेरे इतने कैमरा इतने का वो रेडी होया है भाई इतना कैमरा ना आ डार्क से डरी गया नाम क्या है पे यार दो मिनट हाथ में अंदर मैं देखा सामने कैमरा कौन है फुद्दू को बाइक लग गया भाई यही तो आप भी बाइक लग गया उनके अपने पंजाबी की दिया के लग जाओगे मैंने ओ मैं जरा उधर खड़ाईगा हां यार दा अब ये अपने पंजाबी लोड बड़ा करते पंजाबी हो गई ना बात बाकी कंट्री में लोग किसी कौन है आया पंजाबी नहीं है वो सारे एक दूर जाते हैं ना करके बंदा नोट बहुत ही दिन दूंगा पंजाबी का कोई काम गलत नहीं कर सकता ना वो भी बड़ा स्पेशली तुम क्यों ਉੱਥੇ ਪੁੱਛੇ ਵਾਲੇ ਅੰਕਲ ਜੀ ਮੇਰੀ ਮਾਸੀ ਸਾਰਿਆਂ ਨੂੰ ਜਾਣਦੀ ਆ ਸਾਡੇ ਨਾ ਆਇਆ ਛੋਟਾ ਕਾਗਜ਼ ਛੋਟਾ ਕਰਕੇ ਇਹ ਕਰਨ ਵਾਲਾ ਦੋਸਤ ਉਹ ਗੱਲ ਕਿੱਥੇ ਗਲਤ ਕਿਤੇ ਹੋਰ ਕਰੂ ਉਹਦੀ ਮਾਸੀ ਨੂੰ ਪਹਿਲਾਂ ਘਰੇ ਪਤਾ ਲੱਗਦਾ ਹਾਂ ਉਹਦੀ ਮਾਤਾ ਦੀ CID ਪੂਰੀ ਕੋਈ ਗੱਲ ਨਹੀਂ ਲੋਕ ਦੀ ਕਿੱਥੇ ਹੁੰਦੇ ਆ ਬਹੁਤ ਔਖਾ ਉਹ ਤਾਂ ਗਲਤ ਕੰਮ ਕਰ ਨਹੀਂ ਸਕਦੇ ਨਾ ਉਹ ਕਹਿੰਦੇ ਗਰਲਫ੍ਰੈਂਡ ਨੂੰ ਕਿਹਨੇ ਭਾਈ ਸਾਨੂੰ ਨਾ ਗਰਲਫ੍ਰੈਂਡ ਹੋ ਕੇ ਕਿਤੇ ਲਈ ਆਦੀ ਬੰਦੀ ਤੇ ਪੰਜਾਬੀ ਲਾ ਰਹੇ ਸਪੈਸ਼ਲੀ ਪੰਜਾਬੀ ਨਹੀਂ ਕਹਿੰਦੇ ਜ਼ਿਆਦਾ ਇੱਧਰ ਮੈਂ ਰਹਿੰਦਾ
ਉੱਤੋਂ ਦੀ ਕੁੜੀਆਂ ਇੱਥੇ ਭਾਲਦੀਆਂ ਮਹਿੰਗਾ ਖਾਣਾ। ਅੱਛਾ ਇੰਨਾ ਮਹਿੰਗਾ ਖਾਣਾ ਕਿੱਥੋਂ ਲੈ ਕੇ ਦੇਈ ਮੈਂ ਨਾ ਕਿਹਾ ਨਾ ਉਹਦੇ ਡੈਡੀ ਨੂੰ ਅਸੀਂ ਜਾਣਦੇ ਆ, ਮੈਂ ਉਹਦੇ ਡੈਡੀ ਨਾਲ ਮਿਲ ਪਈ ਤੇ ਉਹ ਨਾਲ ਖੜੀ, ਮੈਂ ਹੈਲੋ ਕਹਿੰਦੀ ਹੈ ਤੇ ਭੈਣ ਤੋਂ ਬਾਅਦ ਜੋ ਦੂਜੇ ਦਿਨ ਵੇਖਿਆ ਮੈਂ ਇੱਕ ਘਰੇ ਨਹੀਂ ਜਾਂਦੀ ਅਲਬਮ ਇਹਦੇ ਡੈਡੀ ਨੂੰ ਪਤਾ ਇਹਦਾ ਫੰਕਸ਼ਨ ਦਾ ਪਰ ਇਹ ਵੀ ਇੰਨਾ ਕਿ ਕੁੜੀਆਂ ਘਰਦਿਆਂ ਨੂੰ ਇੰਨਾ ਜ਼ਰੂਰ ਪਤਾ ਹੁੰਦਾ ਵੀ ਪਰਸਨ ਪੱਕਾ ਹੋਊਗਾ ਪਰ ਇਹ ਦੱਸਦੇ ਦੋਸਤੇ ਨਹੀਂ ਕਿ ਲਾਈਫ ਨੂੰ ਸ਼ੇਅਰ ਕਰ ਦੇਗੇ ਨਾ। ਬਈ ਜਿਹੜੀ ਕੁੜੀ ਦੀ ਫੋਟੋ ਨਹੀਂ ਦਿਖਾਈ ਸੀ, ਇਹ ਸਾਰੀਆਂ ਨਾ ਨਪਾਲਣਾ LKF ਸਾਰਾ ਸਾਰਾ ਉਹ ਗੱਲਾਂ ਵਾਸਤੇ ਹੀ ਉੱਥੇ ਬੜਾ ਉਹ ਕੰਮ ਦੇਖੀ ਗੱਲ ਜਾਣਾ ਯਾਰ ਚੱਲੀ ਹੋਇਆ ਇੱਕ ਵਾਰੀ ਅੱਛਾ ਚੱਲੀ ਗਏ ਤੁਹਾਨੂੰ ਕੋਈ ਆਇਆ ਨਹੀਂ 18 ਦਾ ਉਹ ਜੇ ਕਹਿੰਦਾ ਦੂਜੇ ਚ ਵੜ ਜਾਓ ਉੱਥੇ ਠੀਕ ਆ ਜਮਾ ਕਹਿੰਦੇ ਆਪਾਂ ਦਾ ਵੜਦਾ ਮੈਂ ਵੀ ਵੜਦੀ ਮੇਰੀ ਦਾੜੀ ਦੇਖ ਕੇ ਉਹ ਬੜੀ ਹੋ ਕੇ ਚੱਲੀ ਆਪਾਂ ਕਰਨ ਨੂੰ ਵੀ ਲੈਣੇ ਸੀ ਉੱਥੇ ਮੈਂ ਉਹ ਕੁੜੀ ਨਾ ਇੰਨੀ ਡੱਕੀ ਵੀ ਦੋਸਤਾਂ ਨੂੰ ਪਤਾ ਨਹੀਂ ਕਿੱਥੇ ਆ, ਉਹ ਭੈਣ ਦੀ ਰੋਡ ਤੇ ਪਈ ਲੰਬੀ। ਉਹ ਜਿਹੜੀ ਮੈਂ ਲੱਗੇ ਦਿਖਾਈ ਸੀ ਸਲੀਨਾ ਰੋਡ ਤੇ ਪਈ, ਛੋਟੇ ਜਿਹੇ ਕੱਪੜੇ ਪਾਏ, ਫਰਾਕ ਨਹੀਂ ਪਾਈ ਸੀ ਮੱਥਾ ਤੋੜ ਉਹ ਵੀ ਫਰਾਕ ਵੀ ਏਡੀ ਭੈਣ ਨੇ ਲੈਰੀ ਚੱਕ ਕੇ ਬੈਠ ਕੇ ਪਾਸੇ ਚੱਲੀਏ ਕਿਤੇ ਭਾਈ ਹੈ ਹੈ ਨਾ ਚੱਲੀਏ ਚੱਲ ਦੋ ਦਿਨ ਛੁੱਟੀ ਮੰਡੇ ਦੇ ਘਰੇ ਕੋਈ ਮੈਂ ਮੰਡੇ ਹੈਗਾ ਕੌਣ ਦੋਨੇ ਆ ਬੇਬੇ ਵਾ ਅੱਜ ਕੱਲ ਘਰੇ ਆ ਹਾਂ ਅੱਜ ਕੱਲ ਵਧੀਆ ਸੀ, ਪੂਰੀ ਰਾਤ ਨਹੀਂ ਸੁੱਤਾ ਨਹੀਂ ਹੁਣ ਬਾਪੂ ਸੀਗਾ, ਬਾਪੂ ਟੋਨਾ ਸੀ। ਕਿਤੇ ਚੱਲੀਏ ਯਾਰ ਅਗਲੇ ਮਹੀਨੇ ਆਨੇ ਸਹੀ ਉਹ ਬਾਲੀ ਭਾਲੀ ਦੂਰ ਜਿੱਥੇ 22 ਤਰੀਕ ਦਾ ਕਿਹਦੇ ਨਾਲ ਹੈ ਕਿੱਥੇ ਕਾ ਇਹ ਉਹ ਆਏ ਕਰਾਂ ਇਹ ਕਿੱਧਰ ਪੈ ਜਾਂਦੀ ਹੈ ਸੈਂਟਰਲ ਵਾਲਾ ਮੈਂ ਘਰ ਜਾ ਕੀ ਹੁੰਦੇ ਆ ਮਾਨਾ ਗਿਆ ਜਾਂ ਮਾਨਾ ਰਾਤ ਨੂੰ ਆਹ ਤਾਂ ਕਹਿਣਾ ਬੜਾ ਬਸ ਕਿਉਂਕਿ ਰਾਤ ਨੂੰ ਹੀ ਖੁੱਲਿਆ ਹੁੰਦਾ ਨਾ। ਕਹਿੰਦੀ ਤੂੰ ਸਭ ਮੈਂ ਤਾਂ ਕਹਿ ਸਕਦਾ ਮੈਂ ਇੱਕ ਦਿਨ ਜੋਬ ਆਇਆ ਉੱਥੇ ਦੋਸਤ ਕਰਕੇ ਵੇਖ ਕੇ ਹੋਣੀ ਹੈ ਕਿ ਦੋਸਤ ਜਿਹੜੇ ਕੰਮ ਕਰਦੇ ਆ ਉਹ ਦਿਖਾਉਂਦਾ ਪਰ ਮੈਂ ਉਹ ਹੁੰਦਾ ਬਈ ਹਾਂ ਸਾਰੇ ਡਿਸਕੋ ਕਰ ਰਿਹਾ ਹੁੰਦਾ ਬੈਡ ਜੋ ਦਾ ਕੁੜੀ ਦਾ ਦੇ ਕੱਪੜੇ ਪਾਏ ਹੁੰਦੇ ਆ ਆਏ ਉੱਪਰ ਘੇਰਾ ਪਾਇਆ ਹੁੰਦਾ ਲੋਕੀ ਉੱਥੇ ਅੱਖਾਂ ਸੇਖਣੇ ਆਉਂਦੇ ਆ। ਹਾਂ ਇੱਕ ਦੂਜੇ ਨੂੰ ਹੋਊਗਾ ਤਾਂ ਪੈਂਦਾ ਉੱਥੇ ਕਿਹੜਾ ਇੱਕ ਮੈਨੇਜਰ ਸੀ ਨਾ ਉੱਥੋਂ ਦਾ ਬਹੁਤ ਪੁਰਾਣੀ ਗੱਲ ਆ ਹੁੰਦੀ ਪਰ ਉਹ ਵੀ ਭੇਜ ਕੁੜੀ ਦਾ ਭਾਰ ਵੀ ਉੱਠੀ ਜਾਂਦਾ ਹੈ ਨਹੀਂ ਅੱਛਾ ਆਹ ਡਾਕੂ ਦੀ ਗੱਲ ਨਹੀਂ ਆਪਾਂ ਵੇਖ ਲਾਂਗੇ ਤੇ ਦੱਸਿਆ ਕੀ ਹੋਇਆ ਉਹ ਨਾ ਮੈਨੇਜਰ ਸਾਲਾ ਚੰਗੀ ਵਾਲੀ ਸੀ ਉਹਨੂੰ ਕੋਈ ਪਤਾ ਨਹੀਂ ਸੀ ਉਹ ਸਾਲਾ ਹੌਬੀ ਹੈ ਸਾਰਾ ਦਾ ਕੰਮ ਕੁੜੀ ਨੂੰ ਤੜ ਕੇ ਮਾੜਾ ਪਤਾ ਲੱਗ ਗਿਆ ਹੁੰਦਾ ਇਹ ਕਿਹੜੀ ਕਿੰਨਾ ਟਾਈਮ ਦਾ ਭੇਜ ਇਹਦਾ ਕਿੰਨਾ ਟਾਈਮ ਭੇਜ ਤੇ ਚੱਲਦੇ ਹਾਂ ਪਤਾ ਆਪਾਂ ਸਕੈਨ ਕਰਕੇ ਪਤਾ ਲੱਗਿਆ ਡੀਐਨਏ ਟੈਸਟ ਹਾਂ ਵੀ ਆ ਬੰਦਾ ਜੇ ਤੂੰ ਕੁੜੀ ਨੂੰ 24 ਆਵਰ ਕਿਤੇ ਲੁਕੋ ਕੇ ਰੱਖੇਗਾ ਫਿਰ ਪਤਾ ਲੱਗੇਗਾ 24 ਘੰਟੇ ਪਰ ਬਾਅਦ ਉੱਥੇ ਲੜਾਈਆਂ ਵੀ ਬਹੁਤ ਹੁੰਦੀਆਂ ਅੱਜ ਕੱਲ੍ਹ, ਲੋਕੀ ਡੱਕੇ ਵੀ ਹੁੰਦੇ ਏਡੀਆਂ ਗੈਂਗ ਹੁੰਦੀਆਂ ਜਾਂ ਤੂੰ ਕਰ ਸਕਦਾ ਬਾਈ ਬਾਤ ਕਰਦੇ ਨਾ ਹਾਂ ਪਰ ਇਹ ਤਾਂ ਕੀ ਫਿਰ ਲੜਾਈ ਨਹੀਂ ਸੋਡੀ ਡਿਊਟੀ ਆ ਕਿ ਆਹ ਚੱਕ ਕੇ ਲੱਪੜ ਮਾਰੋ ਉਹ ਕਰੋ ਸੀ ਮਰਜੀ ਮੇਰਾ ਮੇਰਾ ਤਾਂ ਬੰਦੇ ਨੂੰ ਹੱਥ ਲੱਗੇ ਨਹੀਂ ਮੇਰਾ ਇਹ ਗੱਲ ਨਾ ਉਹ ਨਾ ਨੌਕਰੀ ਮਿਲਦੀ ਸੀ ਉੱਥੇ ਪਹਾੜੀ ਦੇ ਉੱਤੇ ਸੀ ਕੰਮ ਉੱਤੇ ਉਹਦੀ ਨੌਕਰੀ ਸੀ ਉਹਦੀ 26 27 ਓਕੇ ਮਿਲਦੇ
Oh, di ba yun siya? Baka kung dito tago ako mo. Sa tiyakin,